हेलो, सत श्री अकाल जी। की हाल चाल थे? उम्मीद करते हैं तुम सारे वधिया होंगे। तो तुम देख रहे होंगे मैं तैयार हुई हूँ, तो मैं जा रही हूँ शॉपिंग, कुछ स्पेशल लैंड जा रहे हैं घर ले। देख रहे कम देखो उन्हें आप कितने जा रहे हैं। Let's go. Oh. Stay. What are you doing, Tegvir? Gone. आप अगर चल रहे Tegvir? Shopping. Oh, shopping. Tegvir तो एक के काम है, favorite काम Tegda. Shopping करनी। मैंने चेता बहुत सारा shopping करने पर Tegno ने काम पता चेता बहुत सारा कि shopping करने जाना आपको। ये पूरी मेरी ग्रोसरी का हिसाब ना करता कि हम दूध फिनिश हो गया, हम दूध लेने जाना और मम्मा स्ट्रॉबेरी फिनिश है मेरी। पहुंच गया शॉपिंग सेंटर च। पार्किंग मिली सू ने मिली, पार्किंग मिली सू दूर। साइपर कपड़े तुसी करने यू हैव दिस स्पाइडरमैन तेगवीर तेरे को सारा कुछ है गया। हर टाइम नहीं टोए टोए मगर लगी दा हुंदा। मैं के बबल्स ला ला, उत्तर बबल्स लगे गन जी बबल्स वाली ऑन लाने एदन बुबी का ओए बब्बा ओ क्यूटी पाई ने कपले साइपर। अच्छा पहले दसो ते कि किथे आया? नहीं शॉपिंग ता है, केड़े स्टोर जाया है? केड़ा स्टोर आया है? लंच टाइम हो गया है, भुख लगी हुआ है। हूँ आप करांगे लंच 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 मम्मी का ये शिन्नो शिन्नो करा। व्हाट यू वांट? पिज़्ज़ा पिज़्ज़ा पिज़्ज़ा। ओके कम, ओह वी गॉट इट। चलो आ जाओ। गुड इवनिंग, क्या हाल चाल है? ते हूँ बज रहे रात दे 8 बज रहे हैं, ते मुड़के टाइम ही नहीं लगा वीडियो शूट करन दा क्योंकि आपां घर आउंदे हुंदे काफ़ी लेट हो गए सी। ते आके छोटी जी नैप ली, तो उत्तों बाद शाम की चाह इंजॉय की। तो हुण आपां रेडी करांगे डिनर। डिनर बहुत स्पैशल बन रहा है अज्ज। ते डिनर च बन रहा है मैकडोनल्ड स्टाइल वैजी बर्गर। ते काफ़ी सारे लोगों की डिमांड सी कि वैजी टिक्की जिहड़ी आ तुसीं सानूं बनाउणा दसो, ते क्योंकि जिहड़ी आलू की टिक्की है ते वैज टिक्की सेम ही होंदी है। बट अज मैं तुहानू शेयर करूँगी अपनी ये वाली रैसीपी। होप सो तुसी गाइस लाइक करोगे रैसीपी मेरी। चलो आप स्टार्ट करते हैं। सब तो पहला आप बनावेंगे एक क्रीम जिहड़ी बर्गर दे तुसी विच भी पा सकते हैं, तुसी नाल भी खा सकते हैं। उहदे लई आपां चाहिए है कुकिंग क्रीम, कोई भी कुकिंग क्रीम तुसी लै सकते हैं। दिस वन मैं तां लई आ, तुसी कोई भी कुकिंग क्रीम लै सकते हैं। इनू आप थोड़ी जी पावे तो इनू करांगे बीट। तुसी हाथ दे नाल भी बीट कर सकते, चम्मच कड़छी नाल, तुसी इलैक्ट्रॉनिक बीटर भी लै सकते, इहदे नाल भी बीट कर सकते हैं। मैं इहदे नाल करूँगी तो जल्दी हो जूगा। तो इनू पहले सब तो पहले बीट करांगे। क्रीम अपनी हो गई है बीट, तो तुसी इहदा बटर नहीं कढ़ना, लाइक थिक किद्दां दी बनाउणी आ। तो इहदे विच आप ऐड करांगे थोड़ी जी मेयोनीज़, सॉल्ट टू टेस्ट, ते थोड़ी जी शुगर, थोड़ा जी ब्लैक पेपर, काली मिर्च जिन्हों कहते हैं, मिक्स कर लें चंगी तरह। तो हुण आप इहदे च पावांगे बंद गोभी, कैबेज, इन्हें मैं फाइनली चॉप कर लिया है। मिक्स करके
ਤੇ ਹੁਣੇ ਆਪਾਂ ਜਦੋਂ ਤੱਕ ਟਿੱਕੀਆਂ ਬਣਾਵਾਂਗੇ ਉਹਨੂੰ ਆਪਾਂ ਰੱਖ ਦੇਵਾਂਗੇ ਫਰਿੱਜ ਵਿੱਚ ਤਾਂ ਜੋ ਇਹ ਥੋੜ੍ਹੀ ਠੰਡੀ ਹੋ ਜਾਵੇ, ਮੈਲਟ ਨਾ ਹੋ ਜਾਵੇ ਕਰੀਮ ਆ ਇਹ। ਅਤੇ ਆਪਾਂ ਸਟਾਰਟ ਕਰਦੇ ਹਾਂ ਟਿੱਕੀਆਂ ਬਣਾਉਣੀਆਂ। ਆਪਾਂ ਇੱਕ ਪੈਨ ਲੈ ਲਿਆ, ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਓਇਲ, ਓਇਲ ਨੂੰ ਗਰਮ ਹੋਣ ਦੇਵਾਂਗੇ। ਤੇਲ ਆਪਣਾ ਹੋ ਗਿਆ ਗਰਮ, ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਿਆਜ਼। ਆਪਾਂ ਜ਼ਿਆਦਾ ਨਹੀਂ ਸਾਰੀਆਂ ਚੀਜ਼ਾਂ ਭੁੰਨਣੀਆਂ, ਥੋੜ੍ਹੇ ਥੋੜ੍ਹੇ ਹੀ ਭੁੰਨਣੀਆਂ ਆ, ਓਵਰ ਕੁੱਕ ਕੁਛ ਵੀ ਨਹੀਂ ਕਰਨਾ, ਤਾਂ ਜੋ ਆਪਣੀ ਚੀਜ਼ਾਂ ਸਾਰੀਆਂ ਪੱਕ ਜਾਣ। ਅਤੇ ਪਿਆਜ਼ ਦੇ ਨਾਲ ਹੀ ਤੁਸੀਂ ਕੋਈ ਵੀ ਮਿਕਸ ਸਬਜ਼ੀ ਲੈ ਸਕਦੇ ਹਾਂ, ਮੈਂ ਫਾਈਨ ਚੌਪ ਵਾਲੀ ਲਈ ਇਹ। ਅਤੇ ਤੁਸੀਂ ਕੋਈ ਜੇ ਤੁਹਾਡੇ ਕੋਈ ਵੀ ਘਰ 'ਚ ਕੋਈ ਵੀ ਮਿਕਸ ਸਬਜ਼ੀ ਹੈਗੀ ਤੁਸੀਂ ਉਹ ਯੂਜ਼ ਕਰ ਸਕਦੇ ਹਾਂ, ਉਹ ਯੂਜ਼ ਜੇ ਤੁਹਾਡੇ ਕੋਲ ਫਰੋਜ਼ਨ ਨਹੀਂ ਹੈਗੀ ਆ। ਅਤੇ ਜੇ ਤੁਸੀਂ ਫਰੈਸ਼ ਸਬਜ਼ੀ ਯੂਜ਼ ਕਰਨੀ ਆ ਤਾਂ ਉਹਨੂੰ ਥੋੜ੍ਹਾ ਜਿਹਾ ਬੋਇਲ ਕਰਕੇ ਫਿਰ ਯੂਜ਼ ਕਰਿਓ। ਅਤੇ ਨਾਲ ਦੀ ਨਾਲ ਆਪਾਂ ਬਣਾਉਂਦੇ ਇਹਦੇ ਵਿੱਚ ਆਲੂ, ਮੈਂ ਪਹਿਲੇ ਹੀ ਬੋਇਲ ਕਰਕੇ ਰੱਖਿਓ ਆਲੂ। ਅਤੇ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ, ਯੋਗੇ ਦੇ ਮਸਾਲੇ ਪਾਉਣੇ ਆ, ਸੋਲਟ ਟੂ ਪੇਸਟ, ਥੋੜ੍ਹਾ ਜਿਹਾ ਕੋਰੀਐਂਡਰ ਪਾਉਂਗੀ ਮੈਂ, ਦੈਟਸ ਇਟ। ਅਤੇ ਥੋੜ੍ਹੀ ਜਿਹੀ ਪਾਉਂਗੀ ਮੈਂ ਇਹਦੇ 'ਚ ਰੈੱਡ ਚਿੱਲੀ, ਮੇਰੇ ਕੋਲ ਦੇਗੀ ਮਿਰਚ ਆ, ਦੇਗੀ ਰੈੱਡ ਚਿੱਲੀ, ਇਹ ਜਸਟ ਫੋਲੋ ਕਰ ਲਈ। ਅਤੇ ਜੇ ਤੁਹਾਨੂੰ ਤੁਸੀਂ ਵੱਡਿਆਂ ਨੇ ਖਾਣੀਆਂ ਠੀਕ ਹੈ, ਫਿਰ ਤੁਸੀਂ ਇਹਨੂੰ ਸਪਾਈਸ ਵੀ ਬਣਾ ਸਕਦੇ ਹਾਂ, ਪਰ ਮੈਂ ਇਹਨਾਂ ਨੂੰ ਇਸਨੂੰ ਮਾਇਲਡ ਹੀ ਰੱਖੂੰਗੀ। ਅਤੇ ਬਰਗਰ 'ਤੇ ਸਪਾਈਸੀ ਸੋਸ ਲਾ ਲੂੰਗੀ ਜ਼ਿਆਦਾ, ਅਤੇ ਇਹਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ। ਮੈਂ ਐਡ ਕੀਤਾ ਥੋੜ੍ਹਾ ਜਿਹਾ ਹਰਾ ਧਨੀਆ, ਤੁਸੀਂ ਚਾਹੋ ਤਾਂ ਐਡ ਕਰ ਸਕਦੇ ਹਾਂ, ਜੇ ਸਕਿਪ ਕਰਨਾ ਚਾਹੋ ਸਕਿਪ ਵੀ ਕਰ ਸਕਦੇ ਹਾਂ। ਬਸ ਇਹਨੂੰ ਢੱਕਣ ਲਾ ਕੇ 1 ਤੋਂ 2 ਮਿੰਟ ਆਪਾਂ ਹੋਰ ਪਕਾਵਾਂਗੇ। ਆਪਣਾ ਸਬਜ਼ੀਆਂ ਪੱਕ ਗਈਆਂ, ਆਲੂ ਤਾਂ ਆਪਣੇ ਪਹਿਲੇ ਹੀ ਪੱਕੇ ਹੋਏ ਸੀ, ਹੁਣ ਆਪਾਂ ਕਰ ਦਵਾਂਗੇ ਗੈਸ ਬੰਦ, ਅਤੇ ਇਹਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ, ਤਾਂ ਜੋ ਫਿਰ ਟਿੱਕੀਆਂ ਬਣਾਉਣ 'ਚ ਈਜ਼ੀ ਹੋਵੇ ਆਪਾਂ ਨੂੰ। ਜਦੋਂ ਤੱਕ ਆਪਣਾ ਮਸਾਲਾ ਠੰਡਾ ਹੁੰਦਾ ਆ, ਅਤੇ ਆਪਾਂ ਇੱਕ ਸੋਸ ਹੋਰ ਰੈਡੀ ਕਰ ਦੇਵਾਂਗੇ ਜਿਹੜੀ ਆਪਾਂ ਬਰਗਰ ਦੇ ਵਿੱਚ ਲਾਉਣੀ ਹੈ। ਮੇਰੇ ਕੋਲ ਹੈਗੀ ਹੈ ਬਰਗਰ ਸੋਸ, ਮੈਨੂੰ ਇਕੱਲੀ ਬਰਗਰ ਦਾ ਟੋਸਟ ਇੰਨਾ ਵਧੀਆ ਟੇਸਟ ਵਧੀਆ ਨਹੀਂ ਲੱਗਦਾ, ਮੈਨੂੰ ਥੋੜ੍ਹੀ ਜਿਹੀ ਸਾਵਰ ਜਿਹੀ ਲੱਗਦੀ, ਖੱਟੀ ਖੱਟੀ ਸੀ ਜਿਹੀ ਲੱਗਦੀ ਰਹਿੰਦੀ ਹੈ। ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕੁਕਿੰਗ ਕਰੀਮ, ਬਿਲਕੁਲ ਥੋੜ੍ਹੀ ਜਿਹੀ ਪਾਵਾਂਗੇ, ਅਤੇ ਥੋੜ੍ਹੀ ਜਿਹੀ ਆਪਾਂ ਨਾਲ ਦੇ ਨਾਲ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਮਿਊਨੀਜ਼, ਮਿਕਸ ਕਰਾਂਗੇ ਨਾ। ਅਤੇ ਕੁਕਿੰਗ ਕਰੀਮ ਜਦੋਂ ਆਪਾਂ ਪਾ ਲੈਂਦੇ ਹਾਂ ਫਿਰ ਥੋੜ੍ਹੀ ਸਵੀਟਨੈਸ ਜਿਹੀ ਆ ਜਾਂਦੀ ਹੈ ਇਹਦੇ ਵਿੱਚ, ਇਸ ਲਈ ਮੈਨੂੰ ਇਹਦਾ ਟੇਸਟ ਜ਼ਿਆਦਾ ਵਧੀਆ ਲੱਗਦਾ। ਪਲੀਜ਼ ਟਰਾਈ ਕਰਨਾ ਇੱਦਾਂ ਕਰਕੇ, ਡੈਫੀਨੇਟਲੀ ਤੁਸੀਂ ਬਰਗਰ ਬਹੁਤ ਪਸੰਦ ਕਰੋਗੇ। ਜਸ ਮਿਕਸ ਇਟ ਵੈਲ ਐਂਡ ਕੀਪ ਇਟ ਸਾਈਡ। ਟਿੱਕੀਆਂ ਬਣਾਉਣ ਤੋਂ ਪਹਿਲਾਂ ਆਪਾਂ ਉਹਦੀ ਕੋਟਿੰਗ ਤਿਆਰ ਕਰ ਲਵਾਂਗੇ। 1 ਚਮਚ ਕੋਰਨਫਲੋਰ ਲਿਆ ਮੈਂ, ਅਤੇ 1 ਚਮਚ ਹੀ ਮੈਂ ਲਿਆ ਆ ਮੈਦਾ, ਅਤੇ ਉਹਦੇ ਵਿੱਚ ਥੋੜ੍ਹੇ ਜਿਹੇ ਪਾਵਾਂਗੇ ਆਪਾਂ ਹਰਬਸ, ਅਤੇ ਇਹਨੂੰ ਆਪਾਂ ਇੱਕ ਬੈਟਰ ਜਿਹਾ ਬਣਾ ਲਵਾਂਗੇ, ਪਾਣੀ ਪਾ ਕੇ ਇੱਕ ਬੈਟਰ ਜਿਹਾ ਲੀਕੁਇਡ ਬੈਟਰ ਬਣਾ ਲਵਾਂਗੇ। ਅਤੇ ਐਡ ਕਰਾਂਗੇ ਇਹਦੇ ਵਿੱਚ ਆਪਾਂ ਸੋਲਟ, ਥੋੜ੍ਹਾ ਜਿਹਾ ਸੋਲਟ, ਅਤੇ ਮਿਕਸ ਕਰਾਂਗੇ ਨਾ। ਰੈਡੀ ਹੋ ਗਿਆ ਆਪਣਾ, ਹੁਣ ਆਪਾਂ ਕਰਾਂਗੇ ਰੱਖ ਦੇਵਾਂਗੇ ਇਹਨੂੰ ਸਾਈਡ 'ਤੇ, ਅਤੇ ਚੈੱਕ ਕਰਾਂਗੇ ਆਪਣੀਆਂ ਟਿੱਕੀਆਂ ਦਾ ਜਿਹੜਾ ਆਪਾਂ ਮਿਕਸਚਰ ਬਣਾਇਆ ਸੀ ਠੰਡਾ ਹੋ ਗਿਆ। ਇੱਕ ਸਾਈਡ ਪਰ ਆਪਾਂ ਥੋੜ੍ਹੇ ਜਿਹੇ ਫਰਾਈ ਕਰ ਲਵਾਂਗੇ, ਮੈਂ ਓਇਲ ਰੱਖਿਆ ਪੈਨ 'ਚ, ਅਤੇ ਉਹਦੇ ਵਿੱਚ ਆਪਾਂ ਫਰਾਈ ਕਰਾਂਗੇ ਫਰਾਈਜ਼ ਥੋੜ੍ਹੇ ਜਿਹੇ, ਅਤੇ ਨਾਲ ਨਾਲ ਆਪਾਂ ਕਰਾਂਗੇ ਟਿੱਕੀਆਂ ਫਰਾਈਜ਼। ਆਹ ਮਿਕਸਚਰ ਆਪਣਾ ਠੰਡਾ ਹੋ ਗਿਆ ਆ, ਅਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਥੋੜ੍ਹਾ ਜਿਹਾ ਅਰਾਰੋਟ ਦਾ ਆਟਾ, 2 ਚਮਚ, ਅਤੇ 1 ਚਮਚ ਆਪਾਂ 1 ਤੋਂ 1.5 ਚਮਚ ਐਡ ਕਰਾਂਗੇ ਆਪਾਂ ਮੈਦਾ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ।
ਹੁਣ ਆਪਾਂ ਬਣਾਵਾਂਗੇ ਟਿੱਕੀਆਂ। ਟਿੱਕੀਆਂ ਤੁਸੀਂ ਆਪਣੇ ਬਰਗਰ ਜਿੰਨੇ ਤੁਹਾਡਾ ਜਿੱਡਾ ਵੱਡਾ ਤੁਹਾਡਾ ਬਰਗਰ ਆ ਤੁਸੀਂ ਉਸ ਹਿਸਾਬ ਨਾਲ ਬਣਾ ਸਕਦੇ ਹਾਂ। ਜਿੱਡੀ ਵੱਡੀ ਤੁਹਾਡਾ ਬਰਗਰ ਬਣਨੇ ਆ ਇਸ ਤਰ੍ਹਾਂ ਸਾਰੀਆਂ ਟਿੱਕੀਆਂ ਬਣਾ ਕੇ ਆਪਾਂ ਰੈਡੀ ਕਰ ਲਵਾਂਗੇ। ਟਿੱਕੀਆਂ ਬਣ ਕੇ ਆਪਣੀਆਂ ਰੈਡੀ ਹੈ। ਹੁਣ ਆਪਾਂ ਇਹਨੂੰ ਡਿਪ ਕਰਾਂਗੇ। ਅੱਜ ਆਪਾਂ ਪਾਣੀ ਲਿਕੁਇਡ ਜਿਹਾ ਪਾਣੀ ਬਣਾਇਆ ਸੀ, ਇਹਦੇ ਵਿੱਚ ਆਪਾਂ ਡਿਪ ਕਰਾਂਗੇ ਇਹਨੂੰ। ਡਿਪ ਕਰਨ ਤੋਂ ਬਾਅਦ ਆਪਾਂ ਡਸਟਿੰਗ ਇਹ 'ਚ ਕਰਾਂਗੇ ਬ੍ਰੈਡ ਕਰਮ ਦੀ। ਇਹ ਬ੍ਰੈਡ ਕਰਮ ਮੈਂ ਘਰ ਬਣਾਇਆ ਆ, ਤੁਸੀਂ ਮੇਰੀ ਰੈਸਪੀ ਦੇਖ ਸਕਦੇ ਆ, ਮੇਰੇ ਕਿਸੇ ਵੀ ਬਲੌਗ 'ਚ ਹੋਣੀ ਆ। ਇਹਨੂੰ ਇੱਦਾਂ ਡਸਟ ਕਰਕੇ ਅਤੇ ਆਪਾਂ ਕਰਾਂਗੇ ਫਰਾਈ। ਸ਼ੈਲੋ ਹੀ ਫਰਾਈ ਕਰਾਂਗੇ ਆਪਾਂ, ਇਹਨਾਂ ਨੂੰ ਡੀਪ ਫਰਾਈ ਨਹੀਂ ਕਰਾਂਗੇ। ਇਸ ਤਰ੍ਹਾਂ ਦੂਸਰੀ ਟਿੱਕੀ ਵੀ ਲਵਾਂਗੇ। ਜ਼ਿਆਦਾ ਟਾਈਮ ਡਿਪ ਕਰਕੇ ਨਾ ਰੱਖਿਓ, ਤਾਂ ਤੁਹਾਡਾ ਬੈਟਰ ਹੈ ਜਿਹੜਾ ਪਤਲਾ ਹੋ ਜਾਣਾ ਬਹੁਤ ਜ਼ਿਆਦਾ। ਨਹੀਂ ਤਾਂ ਬਸ ਜਸਟ ਇਹਨੂੰ ਆਪਾਂ ਗਿੱਲਾ ਹੀ ਕਰਨਾ ਟਿੱਕੀਆਂ ਨੂੰ, ਤਾਂ ਜੋ ਬੈਟ ਕਰਮ ਇਹਦੇ ਨਾਲ ਲੱਗ ਜਾਵੇ ਆਪਣਾ। ਟਰਸਟ ਮੀ ਗਾਇਸ, ਬਹੁਤ ਜ਼ਿਆਦਾ ਜੰਮੀ ਬਣਦੀਆਂ। ਇੱਕ ਵਾਰੀ ਜ਼ਰੂਰ ਟਰਾਈ ਕਰੋ ਇਹ ਵਾਲੀ ਰੈਸਿਪੀ। ਦੋ ਦੋ ਕਰਕੇ ਆਪਾਂ ਫਰਾਈ ਕਰ ਲਵਾਂਗੇ ਪਹਿਲਾਂ। ਟਿੱਕੀਆਂ ਆਪਣੀਆਂ ਫਰਾਈ ਹੋ ਰਹੀਆਂ, ਲੁੱਕ ਐਨ ਲੱਗਦੀ ਨਾ ਮੈਕਡੋਨਲਡ ਸਟਾਈਲ ਟਿੱਕੀ ਕਲਰ 'ਤੇ। ਇਹਨੂੰ ਆਪਾਂ ਫਲਿੱਪ ਕਰ ਦੇਵਾਂਗੇ। ਨਾਲ ਦੀ ਨਾਲ ਆਪਣਾ ਆਇਲ ਵੀ ਹੋ ਗਿਆ ਅਤੇ ਆਪਾਂ ਫਰਾਈਜ਼ ਵੀ ਫਰਾਈ ਕਰ ਲਵਾਂਗੇ, ਕਿਉਂਕਿ ਆਲਮੋਸਟ ਆਪਣੀ ਟਿੱਕੀਆਂ ਰੈਡੀ ਆ। ਅਤੇ ਹੁਣ ਆਪਾਂ ਟਰਾਈ ਕਰਾਂਗੇ ਬਰਗਰ ਬਣਾਉਣਾ। ਹੁਣ ਆਪਾਂ ਰੈਡੀ ਕਰਾਂਗੇ ਬਰਗਰ। ਅਤੇ ਥੋੜ੍ਹਾ ਜਿਹਾ ਬਟਰ ਲਿਆ ਪੈਨ 'ਚ, ਥੋੜ੍ਹਾ ਜਿਹਾ ਬਨ ਨੂੰ ਥੋੜ੍ਹਾ ਜਿਹਾ ਗਰਮ ਕਰ ਲਵਾਂਗੇ। ਗੈਸ ਨੂੰ ਸਲੋ ਹੀਟ 'ਤੇ ਰੱਖਿਓ। ਅਤੇ ਇਹਦੇ ਵਿੱਚ ਲਾਵਾਂਗੇ ਸੋਸ ਜਿਹੜੀ ਆਪਾਂ ਬਣਾਈ ਸੀਗੀ। ਥੋੜ੍ਹੀ ਜਿਹੀ ਇੱਧਰ ਦੋਨੋਂ ਸਾਈਡ 'ਤੇ ਥੋੜ੍ਹੀ ਥੋੜ੍ਹੀ ਜਿਹੀ ਸੋਸ ਤੁਸੀਂ ਲਾ ਸਕਦੇ ਹਾਂ। ਅਤੇ ਹੁਣ ਜਿਹੜੀ ਆਪਾਂ ਯੰਮੀ ਯੰਮੀ ਵੈਜੀ ਟਿੱਕੀ ਬਣਾਈ ਸੀ ਉਹ ਲਾਵਾਂਗੇ। ਪਿਆਜ, ਪਨੀਰ, ਟਮਾਟਰ, ਖੀਰਾ, ਜੇ ਤੁਸੀਂ ਚਾਹੋ ਤਾਂ ਤੁਸੀਂ ਚਿੱਲੀ ਵੀ ਲੈ ਸਕਦੇ ਹੋ। ਮੇਰੇ ਕੋਲ ਜੈਲੀਪੀਨੋ ਆ, ਆਹ ਵਾਲੀ ਚਿੱਲੀ ਜਿਹੜੀ ਆ ਇਹ ਜ਼ਿਆਦਾ ਸਪਾਈਸੀ ਨਹੀਂ ਹੁੰਦੀ ਪਰ ਟੇਸਟ ਇਹਦਾ ਬਹੁਤ ਵਧੀਆ ਆਉਂਦਾ ਆ। ਅਤੇ ਇਹ ਪਾਵਾਂਗੇ ਉੱਪਰ, ਥੋੜ੍ਹਾ ਜਿਹਾ ਕਰਕੇ ਸਾਰਾ ਕੁਛ ਆਪਣਾ ਗਰਮ ਹੀ ਆ। ਅਤੇ ਥੋੜ੍ਹਾ ਜਿਹਾ ਗਰਮ ਕਰਾਂਗੇ ਹੋਰ, ਤਾਂ ਜੋ ਬਨ ਆਪਣਾ ਕ੍ਰਿਸਪੀ ਹੋ ਜਾਵੇ ਪੂਰੀ ਤਰ੍ਹਾਂ। ਲੁੱਕ ਗਾਇਸ, ਬਰਗਰ ਆਪਣਾ ਹੋ ਗਿਆ ਰੈਡੀ। ਅਤੇ ਹੁਣ ਆਪਾਂ ਕਰਾਂਗੇ ਆਪਣਾ ਡਿਨਰ। ਇਹ ਸੀ ਮੇਰੀ ਮੈਕਡੋਨਲਡ ਸਟਾਈਲ ਬਰਗਰ ਦੀ ਰੈਸਿਪੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਈ ਹੋਊਗੀ। ਜੇ ਤੁਹਾਨੂੰ ਪਸੰਦ ਆਈ ਹੈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਐਂਡ ਸਬਸਕ੍ਰਾਈਬ ਮਾਈ ਚੈਨਲ ਪਲੀਜ਼ ਪਲੀਜ਼ ਪਲੀਜ਼। ਮੈਂ ਮਿਲਦੀ ਹਾਂ ਤੁਹਾਨੂੰ ਆਪਣੀ ਨਵੀਂ ਵੀਡੀਓ 'ਚ। ਬਾਏ ਬਾਏ ਗਾਈਸ, ਗੁੱਡ ਨਾਈਟ।